मैं क्या जनाब चौधरी करमदीन साहब नूं मिलना है। मैं ही हां जनाब चौधरी करमदीन। मैनूं शायद तुसीं पहचाणिया नहीं। मैं तुहानूं पछाणिया भाजन, मैं तुहानूं लाहौर जदों न्यू खान की बस च गया वा, तुसीं उच्च सुरमा नहीं सी भेज रहे। तुसीं मैनूं कहा सी एक सिलाई इधर पाओ एक इधर पाओ, जदों मैं इधर सिलाई पाई है तो इधरों मेरे पानी नहीं सी टंडिया, तुसीं ओ ही नहीं। और जनाब तुहानूं कोई गलत फहमी हुई है, मैं स्टेट लाइफ वालों आया हूँ, जिहड़ी तुसीं बीमा पॉलिसी करवाई सी। अच्छा स्टेट लाइफ वालों आए हो जी? यह स्टेट लाइफ वाले का कम चलता नहीं जी? अलहमदुल्ला बहुत अच्छे चल रहे हैं। नहीं तो हजे तक बिल्डिंग पलस्तर क्यों नहीं कराई? तुसी किस किस्म की गल कर रहे हो? नहीं नहीं मैनूं लग रहा है कि बहुत अरसा हो गया तुहानूं विजिट कीते होए। मैं गया जी, मैं थोड़े दिन पहले गया जी, दूरों तो ऐ लगता कि पठावा बहुत इट कट्ठी की जी है। और जनाब 27 मंजिला प्लाजा है वो, तो जिन्ना मर्जी उच्चा करी जाओ भाजी, जो तो पलस्तर ही नहीं कराना, सारे पैसे उत्ते दे उत्ते लाई जाने। आ लियाओ तो सीमेंट दी बोरियां, तुहानूं पता लगे भी 650 की हुई है कि नहीं हुई। हाँ ओ जनाब मैं किस वास्ते हाजिर होया जेड़ी तुसी पॉलिसी करवाई? अच्छा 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 ओदे वास्ते जी जी। बे पुत्र मैं तो आप तेनु उड़ीकन डया सीगा जी जी। अच्छा यार गल ए आ काका जी जी, यार मैं ये चाह रहा वा पुत्र आ जेड़ी मैं पॉलिसी करवाई आ, हां जी एदे पैसे मेनू पहले नहीं मिल सकदे? पॉलिसी दे पैसे? आहा देखो साडियां कई किस्म दियां पॉलिसियां हुंदियां। अच्छा जी। हां जी तुसी थोड़े पैसे लैणे चाहुंदे हो? हां जी हां जी। मैं किन्ने पैसे चाहिदे तुहानू? मेरे को 10 लाख रुपया दे दियो, मेरे ना मुंडे मेरे बहुत मगर चढ़े आ। 10 लाख रुपया? हां जी। 10 लाख रुपए वास्ते तुहानू एक लत लवानी पैनी अपनी। मैं लत लवा नहीं सकदा जी। क्यों? मैं जराबां दा जोड़ा लिया, मेरी तो जराबां खराब हो जानियां। मैं कदे कदे फुटबॉल भी खेलने चले जाना हुन्ना भाजन टुंडा। ਤੁਸੀਂ ਥੋੜੇ ਪੈਸਿਆਂ ਦੀ ਪਾਲਿਸੀ ਕਰਵਾ ਲਓ ਨਾ। ਨਹੀਂ ਨਹੀਂ ਇੰਨੇ ਨਾ ਪੈਸੇ ਦਿਓ, ਚਲੋ ਤੁਸੀਂ 10 ਰਹਿਣ ਦਿਓ, ਮੈਨੂੰ 5 ਲੱਖ ਰੁਪਈਆ ਹੀ ਲੈ ਦਿਓ, ਕੋਈ ਨਹੀਂ 5 ਲੱਖ ਰੁਪਇਆ। ਲੇਕਿਨ ਮੇਰੇ ਵਾਸਤੇ ਮੇਰੇ ਕੋਲ ਇੱਕ ਹੋਰ ਪਾਲਿਸੀ ਹੈ 1,50,000 ਰੁਪਏ ਦੀ। 1,00,000? ਬੜੀ ਆਸਾਨ। ਉਹ ਦੱਸੋ ਟੁੰਡ ਲਵਾ ਦਿਓ ਆਪਣਾ। ਟੁੰਡ ਕੀ? ਇਹ ਆਪਣਾ ਹੱਥ ਲਵਾ ਦਿਓ ਇੱਥੋਂ। ਹੱਥ ਲਵਾਉਣ ਨਾਲ ਕਿੰਨੇ ਪੈਸੇ ਮਿਲਣੇ? 1,50,000 ਰੁਪਇਆ। ਤੁਸੀਂ 10,000 ਰੁਪਇਆ ਦੇ ਦੇਣਾ, ਕੱਲੇ ਮੇਰੇ ਨੌ ਕੱਟ ਦਿਓ। मैं कह रहा भी मेरा टोंडी लाता, जो मैं पॉलिसी के पैसे देने मैं टोंडना कि गिणूंगा जी? टोंड ना तो गिने ही नहीं जाने। पुत्र मेरी कोई ऐसी शैल आ जिद ना मैं मैं दुख भी ना हो, तकलीफ भी ना हो। अच्छा मेरी गल सुन, एक होर पॉलिसी है मेरे को। अच्छा जी, 1,75,000 रुपए की। 1,75,000 की? हाँ, वो थोड़ी कोई चीज नहीं कटनी पैनी। हाँ आ सही है पुत्र, सिर्फ अख कटनी पैनी। यानी अख कट के पुत्र मैं कि सारा दिन आया फिर जावे जिवें निशाना लाउन डिया। देखो जनाब पैसे जड़े ने वह सिर्फ तुहाडी सहूलियत वास्ते ने। नहीं सहूलियत जी जी यात दे विच है किथे पुत्र? मैं हैं लत भी मेरी लगी, गुट भी मेरा, अख भी मेरी निकल गई, एक साइड तो मुकम्मल ही डैमेज हो गई। हैं मैनूं तां करोड़ दा मजा ही नहीं आउणा पुत्र, 10 साल तो मैनूं पायोडीन लियाउंदे रहना घर नूं मैं। ये देखो जनाब ये जिन्नियां पॉलिसियां असीं दे रही है साडी कंपनी ਇਹ ਤੁਹਾਡੀ ਫੈਸਿਲਿਟੀਆਂ ਵਾਸਤੇ ਆ, ਤੁਹਾਡੀ ਸਹੂਲਤ ਵਾਸਤੇ ਜਨਾਬ। ਅੱਛਾ ਜਿਹੜੇ ਮੈਨੂੰ ਪੈਸੇ ਮਿਲਣੇ ਆ ਜੀ, ਅਗਰ ਉਹਨਾਂ ਦੇ ਵਿੱਚੋਂ ਮੈਂ ਤੁਹਾਨੂੰ 2 ਲੱਖ ਰੁਪਈਆ ਦਿੰਦਾ, ਤੁਸੀਂ ਆਪਣੀ ਲੱਤ ਲਵਾ ਲਓਗੇ? ਤੁਸੀਂ ਕਿਸ ਕਿਸਮ ਦੀ ਗੁਫ਼ਤਗੂ ਕਰ ਰਹੇ ਹੋ? ਮੈਂ ਸਿਰਫ ਤੁਹਾਨੂੰ ਦੇਖਣਾ ਚਾਹੁੰਦਾ ਵੀ ਕਿੰਨੀ ਕੁ ਦਰਦ ਹੁੰਦੀ, ਉਹ ਤੋਂ ਬਾਅਦ ਮੈਂ ਵੀ ਲਵਾ ਲੂੰ। ਵੀ ਪਹਿਲਾਂ ਜਿਹੜਾ ਪੈਸੇ ਭਰਨ ਡਿਆ ਬੰਦਾ ਲੱਤ ਵੀ ਉਹਦੀ ਲਾਉਣ ਡਏ, ਜਾਂ ਤਾਂ ਜਿਹੜਾ ਬੰਦਾ ਲੈਣ ਆਉਂਦਾ ਉਹ ਆਪਣੀ ਕੁਛ ਐ ਲਵਾ ਕੇ ਆਵੇ ਨਾ, ਸਾਨੂੰ ਪਤਾ ਲੱਗੇ ਵੀ ਭਾਈ ਆਹ ਲਵਾਈ ਆ ਮੈਂ। ਦੇਖੋ ਜਨਾਬ ਅਸੀਂ ਜਿਹੜੀ ਪਾਲਿਸੀ ਲੈਂਦੇ ਹਾਂ ਨਾ, ਹਾਂਜੀ ਹਾਂਜੀ, ਉਹ ਇੰਨੇ ਅੱਛੇ ਤਰੀਕੇ ਨਾਲ ਲੈਂਦੇ ਕਿ ਅਗਲਾ ਬੜਾ ਈਜ਼ੀ ਹੋ ਕੇ ਦਿੰਦਾ। ਨਹੀਂ ਨਹੀਂ ਇਹ ਇੱਕ ਔਰਤ ਦੀ ਪਾਲਿਸੀ ਲਈ ਆ। ਅੱਛਾ ਜੀ, ਆਪਣਾ ਉਹ ਹਫ਼ਤੇ 'ਚ ਮੇਰੀ ਉਹਨਾਂ ਯਾਨੀ ਕਿ ਡਿਮਾਂਡ ਜਿਹੜੀ ਸੀ ਨਾ ਸਾਡੀ ਕਮਿਟਮੈਂਟ ਜਿਹੜੀ ਸੀ, ਹਾਂਜੀ, ਉਹ 1 ਮਹੀਨੇ ਦੀ ਸੀ, 1 ਦਫ਼ਾ ਪਾਲਿਸੀ ਲਈ ਆ। ਅੱਛਾ, ਉਹ ਹੁਣ ਮਹੀਨੇ 'ਚ 4 ਵਾਰੀ ਦਿੰਦੀ ਹੈ। ਬਸ ਫਿਰ ਜਿਹੜਾ ਦੇਣ ਲੱਗ ਜਾਂਦਾ ਨਾ ਪਾਲਿਸੀ ਫਿਰ ਉਹਨੂੰ ਆਦਤ ਪੈ ਜਾਂਦੀ ਹੈ। ਅੱਛਾ ਹੁਣ ਔਰ ਤੇ ਤੁਸੀਂ 4 ਵਾਰੀ ਪਾਲਿਸੀ ਲੈਂਦੇ ਹੋ ਜੀ, ਉਹ 'ਚੋਂ ਅਗਰ ਮੈਂ ਤੁਹਾਨੂੰ 10,000 ਰੁਪਈਆ ਦੇਵਾਂ, 1 ਅੱਧੀ ਵਾਰੀ ਮੈਨੂੰ ਪਾਲਿਸੀ ਦਵਾ ਸਕਦੇ? ਦੇਖੋ ਜਨਾਬ ਇਹ ਨਹੀਂ ਹੋ ਸਕਦਾ, ਪੈਸੇ ਜ਼ਿਆਦਾ ਨੇ। ਤੁਸੀਂ 2,000 ਰੁਪਈਆ ਲੈ ਕੇ ਸਿਰਫ ਮੈਨੂੰ ਪਾਲਿਸੀ ਦਿਖਾ ਹੀ ਦਿਓ। ਮੇਰੀ ਜਨਾਨੀ ਮਰੀ ਨੂੰ 10 ਸਾਲ ਹੋ ਗਏ ਆ, ਮੇਰਾ ਤਾਂ ਨਕਸ਼ਾ ਦਿਮਾਗ 'ਚੋਂ ਨਿਕਲਿਆ ਪਿਆ। ਮੈਂ ਦੁਬਾਰਾ ਦੇਖਣਾ ਚਾਹੁੰਦਾ ਹਾਂ ਵੀ 2021 'ਚ ਸ਼ੈਵਾਂ ਬਦਲ ਤਾਂ ਨਹੀਂ ਗਈਆਂ, ਐਵੇਂ ਕੋਈ ਚੌੜੀ ਸ਼ੈ ਚੱਲ ਪਈ ਹੋਵੇ।
ਹੈਂ ਕੋ ਲਾਈਟਾਂ ਲੂਟਾਂ ਲੱਗਣ ਲੱਗ ਗਈਆਂ ਹੁਣ ਜੀ ਵਕਤ ਚੇਂਜ ਹੋ ਗਿਆ ਨਾ ਹਰ ਸ਼ਾਇ ਬਦਲੀ ਆ ਹਾਂਜੀ ਹਾਂਜੀ ਪਰ ਪੁਲਿਸੀ ਜਿਹੜੀ ਆ ਨਾ ਮੈਨੂੰ ਪੈਸੇ ਕਿਸੇ ਤਰੀਕੇ ਸਿਰ ਚਾਹੀਦੇ ਪੁੱਤਰ ਉਹਦਾ ਹੱਲ ਦੱਸ ਮੈਨੂੰ ਤੁਹਾਨੂੰ ਇਕੱਠੇ ਪੈਸੇ ਚਾਹੀਦੇ ਇਕੱਠੇ ਹਾਂਜੀ ਇਕੱਠੇ ਪੈਸੇ ਜਨਾਬ ਤੁਹਾਨੂੰ ਮਿਲ ਸਕਦੇ 1 ਕਰੋੜ ਰੁਪਏ ਅਗਰ ਤੁਹਾਨੂੰ ਮਿਲ ਜਾਵੇ ਹਾਂਜੀ ਹਾਂਜੀ 1 ਕਰੋੜ ਮੈਨੂੰ ਮਿਲ ਜਾਵੇ ਮੈਂ ਸੁਖੀ ਹਾਂ ਭਾਈ ਤੁਹਾਡਾ ਪੂਰਾ ਘਰ ਦੇ ਹਾਲਾਤ ਬਦਲ ਜਾਣਗੇ ਤੁਹਾਡੀ ਦੁਨੀਆ ਬਦਲ ਜਾਏਗੀ ਹਾਂਜੀ ਉਹ ਮੈਨੂੰ ਦੇ ਦਿਓ 1 ਕਰੋੜ ਰੁਪਏ ਤੁਹਾਨੂੰ ਮਿਲ ਜਾਏਗਾ ਉਹ ਕਿੱਦਾਂ ਮਿਲੂਗਾ ਭਾਈ ਤੁਸੀਂ ਫੌਤ ਹੋ ਜਾਓ ਤੇ 1 ਕਰੋੜ ਕਿਹਨੂੰ ਮਿਲਣਾ ਤੁਹਾਨੂੰ ਹੈ ਉਹ ਤੁਹਾਨੂੰ ਮਿਲੇਗਾ ਯਾਨੀ ਕਿ ਤੁਹਾਡੇ ਅਹਲੋਯਾਲ ਨੂੰ ਮਿਲੇਗਾ ਤੇ ਮੈਨੂੰ ਕਿੱਦਾਂ ਪਤਾ ਲੱਗੂ ਵੀ ਤੁਸੀਂ ਦੇਤਾ ਹੈ ਨਾ ਤਾਂ ਉੱਥੇ ਕਬਰਸਤਾਨ 'ਚ ਕਿਤੇ ਵਾਈਫਾਈ ਚੱਲਦਾ ਵੇ ਤੁਹਾਨੂੰ ਮੈਂ ਵਟਸਐਪ ਕਰਕੇ ਪਤਾ ਹੀ ਕਰ ਲਵਾਂ ਮੈਨੂੰ ਜੀਉਂਦਿਆਂ ਨੂੰ ਸ਼ਾਇਦ ਦੇ ਦਿਓ ਜਿਹੜੀ ਵੀ ਦੇਣੀ ਹੈ ਤੁਸੀਂ 1 ਕਰੋੜ ਨਾ ਗੱਲ ਲੱਗ ਦਿਓ ਜੀ ਮੈਨੂੰ ਉੱਥੇ 2 ਦਰਜਨ ਮਾਲਟੇ ਲੈ ਦਿਓ ਤੇ ਕੇਲੇ ਲੈ ਦਿਓ ਕਮ ਸੇ ਕਮ ਮੈਂ ਵਿਟਾਮਿਨ ਤਾਂ ਪੂਰੇ ਕਰਾਂ ਨਹੀਂ ਨਹੀਂ ਤੁਸੀਂ ਮਾਸ਼ਾਅੱਲਾ ਬੜੇ ਫਿੱਟ ਫਾਟ ਹੋ ਨਹੀਂ ਫਿੱਟ ਫਾਟ ਵਾਲੀ ਤਾਂ ਗੱਲ ਠੀਕ ਹੈ ਪੁੱਤਰ ਜਿਹੜਾ ਮਰਨ ਤੋਂ ਬਾਅਦ ਮੈਨੂੰ ਕਿੱਦਾਂ ਪਤਾ ਲੱਗੂ ਵੀ ਜਾਂ ਤੁਸੀਂ ਮੈਨੂੰ ਉੱਥੇ ਦੱਸਣ ਆਉਂਗੇ ਵੀ ਤੁਹਾਡੇ ਪੈਸੇ ਦੇਣ ਦਿਆਂ ਘਰ ਉਹ ਜਨਾਬ ਉਹ ਤੁਹਾਡੀ ਅਮਾਨਤ ਆ ਤੁਹਾਨੂੰ ਨਾ ਮਿਲਣਗੇ ਤੁਹਾਡੇ ਬੱਚਿਆਂ ਨੂੰ ਮਿਲ ਜਾਣਗੇ ਮੈਂ ਕਹਿੰਦਾ ਬੱਚਿਆਂ ਨੂੰ ਤਾਂ ਮੈਂ ਦੇਣੇ ਹੀ ਨਹੀਂ ਚਾਹੁੰਦਾ ਮੇਰੀ ਇੱਕ ਨਸੀਹਤ ਤੁਸੀਂ ਯਾਦ ਰੱਖਣੀ ਆ ਜੀ ਜੀ ਮੇਰੀ ਜ਼ਿੰਦਗੀ ਦੇ ਵਿੱਚ ਪੈਸੇ ਮੈਨੂੰ ਮਿਲ ਜਾਣ ਜੇ ਮੇਰੇ ਮਰਨ ਤੋਂ ਬਾਅਦ ਤੁਸੀਂ ਪੈਸੇ ਦੇਣੇ ਨਾ ਜੀ ਪੈਸੇ ਤੁਸੀਂ ਦੇਣੇ ਨਹੀਂ ਕਿਸੇ ਨੂੰ ਕਿਉਂ ਉਹ ਤੁਸੀਂ ਮੇਰੀ ਕਬਰ ਤੇ ਸਾਰੀ ਤੇ ਪੱਥਰ ਲਵਾਉਣਾ ਸਾਰੇ ਯਕੂਤ ਯਮਨੀ ਜੋ ਵੀ ਆ ਸਾਰੇ ਪੱਥਰ ਉਹ ਲਵਾਉਣੇ ਮੇਰੇ ਠੀਕ ਹੈ ਸਰ ਤੁਹਾਡੀ ਜੋ ਵਸੀਅਤ ਅੱਛਾ ਮੇਰੀ ਗੱਲ ਸੁਣੋ ਉਹ ਤੁਹਾਡੇ ਨਾਲ ਮੇਰੀਆਂ 3 ਕਿਸਤਾਂ ਰਹਿੰਦੀਆਂ ਨੇ ਜਨਾਬ ਜਿੱਥੇ 3 ਰਹਿ ਗਈਆਂ ਨੇ ਨਾ ਜੀ ਆ ਵੀ ਮੈਨੂੰ ਲੱਗਦਾ ਰਹਿ ਹੀ ਜਾਣੀ ਸੀ ਤੁਹਾਡੀ ਆ ਜੇ ਤੁਸੀਂ ਆਪ ਨਾਲ ਲੈਣ ਆਉਂਦੇ ਤੇ 21,700 ਰੁਪਏ ਜਨਾਬ 21,700 ਰੁਪਏ ਦੀ 1 ਕਰੋੜ ਦੀ ਨਹੀਂ ਹੁੰਦੀ ਪੁਲਿਸ ਦੀ ਇੱਕ ਵਾਰੀ ਫਾਈਲ ਪੜ੍ਹ ਲਓ ਪੈਸਾ ਜਾਂ ਤਾਂ ਤੁਸੀਂ ਬਹੁਤੇ ਕਹਿੰਦੇ ਆ 21,000 ਦੇ ਨਾਲ ਸਿਰਫ ਮੇਰੇ ਖਿਆਲ 'ਚ 22 ਲੱਖ ਮਿਲਦਾ ਆ ਤੁਸੀਂ ਪੈਸੇ ਲੈ ਲਓ ਮੇਰੇ ਕੋਲੋਂ ਭੈਣ ਸਰ ਤੁਹਾਡੇ ਤੇ ਇਤਬਾਰ ਹੈ ਮੈਂ ਇਨਸ਼ਾਅੱਲਾ ਜ਼ਰੂਰ ਦੁਬਾਰਾ ਤਸ਼ਰੀਫ ਲਿਆਉਂਗਾ ਠੀਕ ਹੈ ਜੀ ਓਕੇ ਜੀ ਖੁਦਾ ਮੇਰੀ ਜ਼ਿੰਦਗੀ 'ਚ ਹੀ ਆਉਣਾ ਮਰਨ ਤੋਂ ਬਾਅਦ ਆਉਣਾ ਮੈਨੂੰ ਪਤਾ ਨਹੀਂ ਲੱਗਣਾ ਵੀ ਤੁਸੀਂ ਆਏ ਸੀ ਜ਼ਿੰਦਗੀ 'ਚ ਭਾਵੇਂ 4 ਵਾਰੀ ਆ ਜਾਓ ਮੇਰੀ ਅੱਬਾ ਜੀ ਉਹ ਮੁੰਡਿਆ ਹਾਂਜੀ ਅੱਬਾ ਸਾਡੇ ਵਿਆਹ ਕਰਾਉਣੇ ਜਾਂ ਨਹੀਂ ਕਰਾਉਣੇ ਇਹ ਤਾਂ ਕਰ ਮੈਂ ਓਏ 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 ਬਈ ਹਾਂ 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 ਮੁੰਡੇ ਓਏ ਮੁੰਡੇ ਓਏ ਹਾਂ ਹਾਂ ਕਾਕੇ ਓਏ ਮੇਰੇ ਪੁੱਤਰ ਓਏ ਕੀ ਓਏ ਐਂ ਜਿਹਾ ਨਹੀਂ ਬੁਲਾਉਂਦਾ ਪਾਪਾ ਮੇਰੀ ਗੱਲ ਇਹਨੂੰ ਸਮਝਾ ਇਹਨੂੰ ਸਮਝਾ ਸਮਝਾ ਅੱਬੂ ਜੀ ਇਹ ਕਹਿੰਦਾ ਅੱਬੂ ਜੀ ਬੁਲੇ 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 ਕਾਕਾ ਜੀ ਤੂੰ ਇਦਾਂ ਕਰਦਾ ਨਾ ਤੇ ਤੇਰੀ ਮਾਂ ਬੜਾ ਯਾਦ ਆਉਂਦੀ ਮੇਰੇ ਲੋਈ ਲੋਈ ਕਰਨ ਦੇ ਆ ਮੈਂ ਤੇਰੀ ਮਾਂ ਦੀਆਂ ਯਾਦਾਂ ਸਾਰੇ ਵਿਹੜੇ ਚ ਪੁੱਤਰ ਇੱਕ ਦਿਨ ਮੈਂ ਕਿਤੇ ਪੌਂਡਾ ਪੀ ਕੇ ਆ ਗਿਆ ਬਸ ਫੇ ਪੁੱਤਰ ਤੁਹਾਡੀ ਮਾਂ ਦੇਖਣ ਵਾਲੀ ਸੀ ਇੱਧਰ ਹੋ ਜਾਣਾ ਮੈਨੂੰ ਸਹੀ ਜਾਣ ਦੇ ਪੁੱਤਰ ਬੜਾ ਯਾਦ ਆਉਂਦੀ ਤੁਹਾਡੀ ਅੱਬੂ ਜੀ ਗੱਲ ਸੁਣੋ ਇਸ ਕੁੜੀ ਨਾਲ ਮੈਂ ਵਿਆਹ ਕਰਦਾ ਵਾਂ ਉਹ ਮੇਰੇ ਨਾਲ ਆ ਗਈ ਏ ਤੇਰੇ ਨਾਲ ਆ ਗਈ ਤੇ ਗੱਲ ਸੁਣੋ ਉਹਦੇ ਸਾਹਮਣੇ ਦੱਸਿਆ ਕਿ ਸਾਡੀ ਗੋਤ ਕਿਹੜੀ ਆ ਕਿਹੜੀ ਹੈ ਕਿਹੜੀ ਗੋਤ ਅੱਛਾ ਉਹ ਰਹਿਣ ਦੇ ਬਾਬਾ ਤੇਰੀ ਮਿਹਰਬਾਨੀ ਗੋਤ ਨਾ ਦੱਸੀ ਅੱਬਾ ਇਸ ਵਜ੍ਹਾ ਤੋਂ ਸਾਡੇ ਵਿਆਹ ਨਹੀਂ ਹੋਣ ਦੇ ਹਾਂ ਪੁੱਤਰ ਸਾਡੀ ਕਹਿੰਦੇ ਕੁੜੀ ਤੁਸੀਂ ਛੜੁੱਲਾ ਜੀ ਦੇਤੀ ਅੱਬਾ ਸਾਡੇ ਪਿੰਡ ਸਾਡੀ ਗੋਤ ਦੀ ਵਜ੍ਹਾ ਨਾਲ ਤਾਂ ਲੋਕਾਂ ਨੇ ਆਪਣੇ ਪਿੰਡ ਦਾ ਨਾਂ ਰੱਖਿਆ ਕੀ ਛੜੁੱਲਪੁਰ ਆਉਣ ਲੱਗੀ ਆ ਬਲਾ ਪੁੱਤਰ ਬਲਾ ਜਾਦੂ ਜੀ ਜਾਨ ਥੈਂਕ ਯੂ ਸੋਹਣਿਆ ਚੰਨ ਗੁਜਰਾ ਹਾਂ ਇਹ ਵੜਦੀਆਂ ਸਾਲੀਆਂ ਪਹਿਲੇ ਸਾਬਣ ਲਾਉਂਦੀਆਂ ਇੱਥੇ ਮਜ਼ਾ ਆਤਾ ਅੱਬਾ ਜੀ ਤੁਹਾਡੀ ਹੋਣ ਵਾਲੀ ਨੌਂ ਆ ਓਏ ਮੇਰੀ ਇਹ ਅਬੜ ਇਹ ਕੌਣ ਹੈ ਓਏ ਆ ਕੁੜੀ ਇਹ ਮੇਰੇ ਇਹ ਵੀ ਨਾ ਮੇਰੇ ਡੈਡੀ ਮੈਂ ਇਹ ਮੇਰੇ ਪੁੱਤਰ ਨੇ ਇਹਨਾਂ ਨੇ ਮੇਰੇ ਰਾਹੀਂ ਪਦਾਇਸ਼ ਪਾਈ ਆ ਲੈ ਡੈਡੀ ਮੈਂ ਹੀ ਆ ਉਹ ਬੰਦਾ ਜਿਨ੍ਹਾਂ ਨੇ ਇਹਨਾਂ ਦੀ ਮਾਂ ਦਾ ਬਾਈਪਾਸ ਕੀਤਾ ਬਾਈਪਾਸ ਇੱਕ ਦਿਨ ਮੈਂ ਬਾਈਪਾਸ ਕਰਦਾ ਕਰਦਾ ਥੱਕ ਗਿਆ ਇੱਕ ਦਿਨ ਫਿਰ ਮੈਂ ਅੰਡਰਪਾਸ ਕੀਤਾ ਉਹ ਕੀ ਅੰਡਰਪਾਸ ਥੱਲੋਂ ਦੀ ਥੱਲੋਂ ਦੀ ਥੱਲੇ ਕੁਛ ਹੈ ਵੀ ਸੀ ਮੇਰੇ ਪਾਪਾ ਦਾ ਓਏ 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 ਇੱਕ ਮੁੰਡਿਆ ਜਿੱਦਾਂ ਇਹਨੇ ਜੱਫੀ ਪਾ ਲਈ ਆ ਨਾ ਜਿੱਦਾਂ ਇਹਨਾਂ ਨੇ ਜੱਫੀ ਪਾ ਲਈ ਆ ਪੁੱਤਰ ਓਏ ਜਿੱਦਾਂ ਇਹਨੇ ਜੱਫੀ ਪਾ ਲਈ ਆ ਕੁੜੀ ਇਹ ਵੀ ਮੈਨੂੰ ਛੜੋਲਾਂ ਦੀ ਲੱਗਦੀ ਹੈ ਬਰਾਤੀਆ ਕੋਈ ਵੀ ਸੁੱਕਾ ਨਹੀਂ ਜਾਣਾ ਅਸਲ ਚ ਮੈਂ ਇਹਨੂੰ ਕਿਹਾ ਸੀ ਕਿ ਪਾਪਾ ਦਾ ਪਿਆਰ ਲੈਣਾ ਤੇ ਯੂਰਪ ਵਾਲੀ ਸਾਈਡ ਤੋਂ ਆਈ ਹੈ ਪੁੱਤਰ ਇਹਨੂੰ ਤਾਂ ਤੁਹਾਡੀ ਮਾਂ ਦਿਮਾਗ ਚੋਂ ਕੱਢੀ ਪਈ ਆ ਓਏ ਆ ਜੋ ਕੁਆਲਿਟੀਆਂ ਇਹਦੇ ਚ ਆ ਉਹ ਤੁਹਾਡੀ ਮਾਂ ਚ ਵੀ ਨਹੀਂ ਸੀ ਉਹ ਮੇਰੇ
ਪਾਪਾ ਜੀ ਇਹ ਪੁੱਤਰਾ ਪਿਓ ਨੂੰ ਕੱਲਾ ਛੱਡਦੇ ਹੋ ਉਹ ਤੁਹਾਡੇ ਪਿਓ ਦੀ ਬਰਬਾਦੀ ਹੋਣ ਲੱਗੀ ਆ ਡੈਡੀ ਇੱਥੋਂ ਚਲੇ ਜਾ ਪਰੇ ਉਹ ਤੁਹਾਡੇ ਪਿਓ ਦੇ ਜਾਲੇ ਲੈਣ ਲੱਗਾ ਹੀ ਆ ਉਹ ਕਾਕਾ ਓਏ ਕੀ ਅੱਬਾ ਤੇਰੀ ਮਿਹਰਬਾਨੀ ਸੀਨੇ ਬੰਨ ਤੋਂ ਹੱਥ ਚੁੱਕ ਲੈ ਨਾ ਅਬੂ ਜੀ ਗੱਲ ਇਹ ਆ ਪੁੱਤੋ ਸਾਡਾ ਕਮੀਨੇ ਬੰਦ ਨੂੰ ਛੇੜੀ ਜਾਂਦੀ ਸੀ ਸੀਨੇ ਬੰਦ ਨਹੀਂ ਛੇੜੀ समान चकी लिया बड़ा कुत्ती तबीयत असल तू नौ है ना ते साडा खानदान शडूलां दा ते नौ नु छेड़ छूड़ लेंदे हां जी बैठो तुसी मेरे मेरे अब्बू भी सकी फुफी चो होए ओए शडूला क्या होता है ये हमारी गोद है गोद है गोद है इधर बाहर जाके नटतर सर्च कर माड़ा या शडूल लिख दे किन्ने शडूल लाउंदे बाहर डैडी हैव अ सीट ना डैडी आ तशरीफ रखे ना डैडी आ डैडी नौ है एहे पुत्र ओए बहुत एदा एदा ना कुड़ी ने एदा ब्याह करा ला जी पापा इन्हें पुत्र घर च रौनक लाई रखनी है ये नाल ए भी कम से कम तेरे प्यो का भी सरी जाना पुत्र मैं किथे बैठना है तुसी इत्थे आई ओए ओए अज इत कुछ होंदा तो वह तो रो पैनी सी ना कुड़ी जो उत्ते बैठी ना पुत्र तुहाडी मां याद आ गई बैठे आप प्लीज तशरीफ रख थैंक यू पापा ये मेरी प्लीज ये इसको साइड पे कर लेना वो क्यों ए लाते लाते रखी ना बोलते बोल चढ़ जाता एदा बोलते बोल चढ़ जाता पुत मैं जो इदा करा मेरा टोले ते टोले चढ़ जाता तेरी नौ आपा टोले ते अरे मैंने समझ लिया एदा मतलब आ तुसी भी टोले ते टोले चढ़ाओ हां पुत्र तुहाडी मां याद नहीं आउण दई हूं कोई मां दी यादा मेरे तो दूर जान डी माशाल्लाह चौसे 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 नहीं अब्बा जी चौसे नहीं कहो हदवाने हदवाने उड पुट जाने ये कुड़ी ना विह करा ला पुत्रा ओ दो दिन च गड्डी ला लेनी तू पापा का फीटर मैं नहीं पीना क्यों निपल ही पाटा वा सको निपल पाटा वा तो बहुता गल गल तेन रक्षे रक्षे भेज रक्षे को एक गल पूछनी है ਤੁਸੀਂ ਕਿਸੇ ਪਾਸਿਓਂ ਨੇਕ ਹੈਗੇ ਜੀ ਕਿਸੇ ਕਿ ਮੈਂ ਵਿਆਹ ਕਰਾਉਣਾ ਵਾ ਤੁਹਾਡੀ ਨੌ ਆ ਇਹ ਆਪਾਂ ਉੱਤੇ ਪਿਆਰ ਦਿਓ ਨਾ ਆਪਾਂ ਨਹੀਂ ਦੇਣ ਦੇ ਪੁੱਤਰ ਅਸੀਂ ਪਹਿਲੇ ਉਹਨੂੰ ਤਫਸ਼ੀਸ਼ ਤਾਂ ਕਰ ਲਈਏ ਇਹ ਸਾਡਾ ਖਾਨਦਾਨ ਛੋਟਾ ਖਾਨਦਾਨ ਨਹੀਂ ਪੁੱਤਰ ਅਸੀਂ ਜਿਹੜੀ ਇਸ ਖਾਨਦਾਨ ਚ ਔਰਤ ਲੈ ਕੇ ਆਉਣੀ ਆ ਅੱਗੋਂ ਅਸੀਂ ਨਵੀਆਂ ਨਸਲਾਂ ਚਲਾਉਣੀਆਂ ਪੁੱਤਰ ਅਸੀਂ ਆਉਣ ਵਾਲਾ ਵਕਤ ਦੇਖਣਾ ਅਸੀਂ ਇਹ ਪਹਿਲੇ ਨੂੰ ਪੁੱਛਣਾ ਵਾ ਤੂੰ ਜਾਣ ਵਾਲਾ ਹੈ ਹੁਣ ਜਿੰਨੀ ਉਮਰ ਇਹ ਤੁਹਾਡਾ ਆਪਾ ਨੇਕ ਹੈ ਹਾਂਜੀ ਨੇਕ ਆ ਨੂਨ ਕੱਢ ਕੇ ਯਾਨੀ ਕਿ ਕੱਲਾ ਠੇਕ ਆ आप करेंगे जायदाद
मेरे पुत ने काम ही नहीं आना। एक करोड़ रुपया मैं ओके अकाउंट च करा जी, अगो व्याह तेरा होना जी बाबा। ये करोड़ों के बैंक बैलेंस ये तुम्हारे नाम कर देंगे। ओ भाई मजाक कर रहे हैं ना मेरे यार। मेरी बात सुनो, अगर एक करोड़ मेरे अकाउंट में जमा ना हुआ तो मैं आप घर के आपके घर में शादी नहीं करूँ। जिंदगी तेरी बहुत पई है, तू तो हजे बड़िया जिलता लैनिया। अबा जी जे मैं ये ना मिली तो मैं मर जावांगा। अबा चल ठीक है पुत्र ठीक है। काका जो मूह कह मैं कि बचा लूंगा। चलो वक्त अगो पता नहीं किदां दा आ जाना पुत्र। चलो मैं ना इस दुनिया च रवांगा ते पुत्र तुहानू एक करोड़ रुपया मेरे मरण तो बाद मिल जूगा। ते अब्बा फिर मर जा यार। मेरी जिंदगी च सैटल नहीं हुई तो बाद च भी नहीं होनी। ये होनी नहीं, ये गंदी रात आ, ये कितने भी नहीं सैटल होनी, ये खजल ही होनी है। ये हुण अब्बे दा करना की आ कुछ भी नहीं, कुछ भी नहीं। आगे मदद तो इनकार कर देता अपनी औलाद नु। हां 1 करोड़ पुत्र हां ये तो करोड़ तुसी मांग लिया। तू मेरे को 50,000 दा कहंदा, मैं तां भी नहीं मननी तेरी गल। साडा भी दिल करदा सी मसीते ऐलान कराइए हाय भी 4 बजे चुक लै। सही गल है बाजी, साडा भी दिल करदा कि असीं सड़क ते जांदे होईए लोकी सानू दूरों वेख के कहण ओ यतीम जा रहे, पर कित्थों ਸਾਡਾ ਵੀ ਦਿਲ ਕਰਦਾ ਬਾਜੀ ਮਸੀਤ ਦੇ ਬੂਹੇ ਕੇ ਕੱਟਿਆ ਫਰੂਟ ਲੈ ਕੇ ਖਲੋਤੇ ਹੋਈਏ ਨਾਲ ਰੋਂਦੇ ਹੋਈਏ। ਬਹੁਤ ਮਸੀਤੇ ਐਲਾਨ ਨਹੀਂ ਮੇਰਾ ਕਰਾਉਣਾ, ਕਿਤੇ 4-5 ਵਟਸਐਪ ਤੇ ਗਰੁੱਪਾਂ 'ਚ ਭੇਜ ਦੇਣੀਆਂ ਗੱਲ। ਪਤਾ ਕੀ ਉਦਾਂ ਹੁਣ ਲੋਕ ਸੁਣਦੇ ਘੱਟ ਆ ਐਲਾਨ। ਹਾਂ ਮੇਰਿਆ ਬੱਚਿਆ ਆ ਤੂੰ ਕਰਨੇ ਆ ਨਾ ਜੋ ਉਹ ਮਾਂ ਪਿਓ ਨੂੰ ਇੱਦਾਂ ਕਰੀਦਾ ਹੁੰਦਾ। ਮਰ ਜਾਓ ਬਾਜੀ ਮਰ ਜਾਓ। ਕਿੱਦਾਂ ਮਰ ਜਾਓ ਪੁੱਤ, ਠੰਡ ਬੜੀ ਆ। ਜੇ ਤਾਂ ਮੈਂ ਠੰਡੇ ਪਾਣੀ ਨਾਲ ਨਹਾਉਣਾ ਮੈਂ ਤਾਂ ਦੁਬਾਰਾ ਮਰ ਜਾਣਾ। ਜੇ ਬਾਤ ਬਾਜੀ ਬਾਤ ਤੁਹਾਨੂੰ ਰਾਈ ਚ ਦਫਨਾਵਾਂਗਾ। ਨਾ ਮੇਰਿਆ ਬੱਚੇ ਗੱਲਾਂ ਕਹਿਣ ਦੀਆਂ, ਬਾਅਦ ਚ ਕੋਈ ਵੀ ਨਹੀਂ ਦਫਨਾਉਂਦਾ। ਨਹੀਂ ਮਰਨਾ ਮਗਰ ਲਾਉਂਦੇ। ਨਹੀਂ ਮਰਨਾ, ਨਹੀਂ ਮੈਂ ਨਹੀਂ ਮਰਨਾ, ਨਹੀਂ ਮਰਨਾ, ਨਹੀਂ ਤੈਨੂੰ ਕਹਿਣ ਤਾਂ ਡਿਆ। ਠੀਕ ਆ ਫਿਰ। ਹਾਂ